ਸਤਿ ਸ਼੍ਰੀ ਅਕਾਲ। ਚੜ੍ਹਦੀਕਲਾ ਟਾਈਮ ਟੀਵੀ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਤੁਸੀਂ ਦੇਖ ਰਹੇ ਹੋ ਵਰਲਡ ਨਿਊਜ਼ ਤੇ ਮੈਂ ਤੁਹਾਡਾ ਨਾਲ ਰਮਨ ਬਾਜਵਾ। ਖਬਰਾਂ ਦੇ ਵਿਸਥਾਰ ਤੋਂ ਪਹਿਲਾਂ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਕੈਨੇਡਾ ਵਿੱਚ ਵਸਦੇ ਵੱਖ-ਵੱਖ ਭਾਈਚਾਰੇ ਦੇ ਲੋਕਾਂ ਨੇ ਮਨਾਇਆ ਕੈਨੇਡਾ ਦਿਵਸ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਕੈਨੇਡਾ ਦਿਵਸ ਤੇ ਮੁਬਾਰਕਬਾਦ। ਕੈਨੇਡਾ ਦੇ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਵਿੱਚ ਸਸਤੀ ਹਾਊਸਿੰਗ ਸੰਬੰਧੀ ਕੀਤਾ ਅਹਿਮ ਐਲਾਨ। ਨਵੀਂ ਸਕੀਮ ਲਈ $1.5 ਬਿਲੀਅਨ ਖਰਚਣ ਦੀ ਯੋਜਨਾ। ਸਿੱਖ ਮੋਟਰਸਾਈਕਲ ਕਲੱਬ ਵੱਲੋਂ ontario ਵੱਲੋਂ ਵੱਖਰੇ ਅੰਦਾਜ਼ ਵਿੱਚ ਮਨਾਇਆ ਗਿਆ ਕੈਨੇਡਾ ਡੇ। ਕੇਸਰੀ ਟੀ-ਸ਼ਰਟਾਂ ਤੇ ਦਸਤਾਰਾਂ ਸਜਾ ਕੇ ਕਲੱਬ ਵੱਲੋਂ ਰੈਕਸਟੇਲ ਸਕੂਲ ਵਿੱਚ ਮਰੇ ਬੱਚਿਆਂ ਨੂੰ ਕੀਤੀ ਗਈ ਸ਼ਰਧਾਂਜਲੀ ਭੇਂਟ। ਸਭ ਤੋਂ ਪਹਿਲਾਂ ਚੜ੍ਹਦੀਕਲਾ ਟਾਈਮ ਟੀਵੀ ਨਾਰਥ ਅਮਰੀਕਾ ਦੇ ਦਰਸ਼ਕਾਂ ਨੂੰ ਕੈਨੇਡਾ ਡੇ ਦੀਆਂ ਮੁਬਾਰਕਾਂ। ਇਹ ਉਹ ਮੌਕਾ ਹੈ ਜਦੋਂ ਕੈਨੇਡਾ ਵਿੱਚ ਵਸਦੇ ਵੱਖ-ਵੱਖ ਸੱਭਿਆਚਾਰ, ਧਰਮ, ਜਾਤੀ ਦੇ ਲੋਕ ਇੱਕ ਹੋ ਕੇ ਇਸ ਦਿਨ ਨੂੰ ਮਨਾਉਂਦੇ ਨੇ। ਇਹ ਤਿਉਹਾਰ ਸਾਨੂੰ ਮੌਕਾ ਦਿੰਦਾ ਹੈ ਬਿਨਾਂ ਕਿਸੇ ਭੇਦਭਾਵ ਤੋਂ ਇੱਕ ਦੂਜੇ ਦੇ ਸੱਭਿਆਚਾਰ, ਕਦਰਾਂ ਕੀਮਤਾਂ ਆਦਿ ਨੂੰ ਜਾਣਨ ਦਾ। 1 ਜੁਲਾਈ ਕੈਨੇਡਾ ਦਿਹਾੜੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਕਈ ਸੰਵਿਧਾਨਿਕ ਸੰਮੇਲਨਾਂ ਦੇ ਬਾਅਦ 1867 ਸੰਵਿਧਾਨ ਐਕਟ ਦੇ ਤਹਿਤ 1 ਜੁਲਾਈ 1867 ਨੂੰ 4 ਸੂਬਿਆਂ ontario, ਕਿਊਬੇਕ, ਨੋਵਾ ਸਕੋਟੀਆ ਅਤੇ ਨਿਊ ਬਰਸਵਿਕ ਦੀ ਅਧਿਕਾਰਿਤ ਤੌਰ ਤੇ ਘੋਸ਼ਣਾ ਕੀਤੀ ਗਈ ਸੀ। ਇਸੇ ਇਤਿਹਾਸਕ ਦਿਹਾੜੇ ਨੂੰ ਕੈਨੇਡਾ ਦਿਹਾੜੇ ਦੇ ਤੌਰ ਤੇ ਯਾਦ ਕੀਤਾ ਜਾਂਦਾ ਹੈ। ਕੈਨੇਡਾ ਉੱਤਰੀ ਅਮਰੀਕਾ ਦਾ ਇੱਕ ਦੇਸ਼ ਹੈ ਜਿਸ ਵਿੱਚ 10 ਸੂਬੇ ਅਤੇ 3 ਕੇਂਦਰ ਸ਼ਾਸਿਤ ਪ੍ਰਦੇਸ਼ ਨੇ। ਇਹ ਮਹਾਦੀਪ ਦੇ ਉੱਤਰੀ ਹਿੱਸੇ ਵਿੱਚ ਸਥਿਤ ਹੈ ਜੋ ਅਟਲਾਂਟਿਕ ਤੋਂ ਪ੍ਰਸ਼ਾਂਤ ਮਹਾਸਾਗਰ ਤੱਕ ਅਤੇ ਉੱਤਰ ਵਿੱਚ ਆਰਟਿਕ ਮਹਾਸਾਗਰ ਤੱਕ ਫੈਲਿਆ ਹੋਇਆ ਹੈ। ਕੈਨੇਡਾ ਦਾ ਕੁੱਲ ਖੇਤਰਫਲ 99.8 ਲੱਖ ਵਰਗ ਕਿਲੋਮੀਟਰ ਹੈ। ਕੈਨੇਡਾ ਕੁੱਲ ਖੇਤਰਫਲ ਦੀ ਦ੍ਰਿਸ਼ਟੀ ਨਾਲ ਵਿਸ਼ਵ ਦਾ ਦੂਜਾ ਸਭ ਤੋਂ ਵੱਡਾ ਦੇਸ਼ ਹੈ। ਅਮਰੀਕਾ ਨਾਲ ਇਸ ਦੀ ਅੰਤਰਰਾਸ਼ਟਰੀ ਸਰਹੱਦ ਦੁਨੀਆ ਦੀ ਸਭ ਤੋਂ ਵੱਡੀ ਜ਼ਮੀਨ ਸਰਹੱਦ ਹੈ। ਕੈਨੇਡਾ ਇੱਕ ਵਿਕਸਿਤ ਦੇਸ਼ ਹੈ। ਇਸ ਦੀ ਪ੍ਰਤੀ ਵਿਅਕਤੀ ਆਮਦਨ ਵਿਸ਼ਵ ਪੱਧਰ ਤੇ ਦੂਜੇ ਸਥਾਨ ਤੇ ਹੈ। ਮਨੁੱਖੀ ਵਿਕਾਸ ਇੰਡੈਕਸ ਵਿੱਚ ਇਹ ਦੇਸ਼ 9ਵੇਂ ਸਥਾਨ ਤੇ ਹੈ। ਸਰਕਾਰ ਦੀ ਪਾਰਦਰਸ਼ਤਾ, ਨਾਗਰਿਕ ਆਜ਼ਾਦੀ, ਜੀਵਨ ਪੱਧਰ, ਆਰਥਿਕ ਆਜ਼ਾਦੀ, ਸਿੱਖਿਆ ਦੀ ਗੁਣਵੱਤਾ ਵਿੱਚ ਇਸ ਦੀ ਬਿਹਤਰ ਰੈਂਕਿੰਗ ਹੈ। ਕੈਨੇਡਾ ਵਿੱਚ ਜੇਕਰ ਕਿਸੇ ਚੀਜ਼ ਦੀ ਕੀਮਤ $10 ਤੋਂ ਵੱਧ ਹੈ ਤਾਂ ਤੁਸੀਂ ਇਸ ਦਾ ਭੁਗਤਾਨ ਸਿੱਕਿਆਂ ਵਿੱਚ ਨਹੀਂ ਕਰ ਸਕਦੇ। ਤੁਹਾਨੂੰ ਨੋਟ ਦੇਣੇ ਹੋਣਗੇ। ਅਜਿਹਾ ਨਾ ਕਰਨ ਤੇ ਤੁਹਾਨੂੰ ਸਜ਼ਾ ਹੋ ਸਕਦੀ ਹੈ। ਕੈਨੇਡਾ ਦਾ ਨੈਸ਼ਨਲ ਪਾਰਕ ਪੂਰੇ ਸਵਿਟਜ਼ਰਲੈਂਡ ਤੋਂ ਵੱਡਾ ਹੈ। ਦੁਨੀਆ ਦਾ 20% ਪਾਣੀ ਕੈਨੇਡਾ ਦੀਆਂ ਝੀਲਾਂ ਵਿੱਚ ਹੈ। ਕੈਨੇਡਾ ਵਿੱਚ ਜਾਪਾਨ ਦੀ ਰਾਜਧਾਨੀ ਟੋਕੀਓ ਤੋਂ ਵੀ ਘੱਟ ਲੋਕ ਰਹਿੰਦੇ ਨੇ। 2 ਕਰੋੜ 62 ਲੱਖ ਤੋਂ ਵੱਧ ਕੈਨੇਡੀਅਨ ਅਮਰੀਕੀ ਬਾਰਡਰ ਤੋਂ 100 ਮੀਲ ਦੀ ਦੂਰੀ ਤੇ ਰਹਿੰਦੇ ਨੇ। ਵਿਸ਼ਵ ਕੈਨੇਡਾ ਦਿਹਾੜੇ ਮੌਕੇ ਪਬਲਿਕ ਛੁੱਟੀ ਹੁੰਦੀ ਹੈ। ਜਗ੍ਹਾ-ਜਗ੍ਹਾ ਜਸ਼ਨ ਮਨਾਏ ਜਾਂਦੇ ਨੇ ਅਤੇ ਰੈਲੀਆਂ ਕੱਢੀਆਂ ਜਾਂਦੀਆਂ ਨੇ। ਭਾਵੇਂ ਕਿ ਬੀਤੇ ਦਿਨੀ ਬੰਦ ਸਕੂਲਾਂ ਵਿੱਚ ਨਿਸ਼ਾਨ ਰਹਿਤ ਕਬਰਾਂ ਵਿੱਚ ਸੈਂਕੜੇ ਬੱਚਿਆਂ ਦੇ ਅਵਸ਼ੇਸ਼ ਮਿਲਣ ਦੀ ਘਟਨਾ ਤੋਂ ਲੋਕ ਨਾਰਾਜ਼ ਨੇ। ਲਿਹਾਜ਼ਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਰਾਸ਼ਟਰੀ ਸਮਾਰੋਹ ਨੂੰ ਬੰਦ ਕਰਨ ਦਾ ਦਬਾਅ ਵਧ ਰਿਹਾ ਹੈ। ਉੱਥੇ ਕੋਰੋਨਾ ਪ੍ਰਕੋਪ ਨੂੰ ਵੇਖਦੇ ਹੋਏ ਇਸ ਵਾਰ ਕੈਨੇਡਾ ਵਿੱਚ ਜਸ਼ਨ ਬਹੁਤ ਸੀਮਿਤ ਕਰ ਦਿੱਤੇ ਗਏ। ਕੈਨੇਡਾ ਦੇ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਹੋਰ ਅਹਿਮ ਐਲਾਨ ਕੀਤਾ ਹੈ। ਇਹ ਐਲਾਨ ਹੈ ਸਸਤੀ ਹਾਊਸਿੰਗ ਸੰਬੰਧੀ। ਪ੍ਰਧਾਨ ਮੰਤਰੀ ਨੇ ਦਾਅਵਾ ਕੀਤਾ ਹੈ ਕਿ ਉਨ੍ਹਾਂ ਦੀ ਸਰਕਾਰ ਵਚਨਬੱਧ ਹੈ ਕਿ ਹਰ ਇੱਕ ਕੈਨੇਡੀਅਨ ਦੇ ਸਿਰ ਉੱਤੇ ਛੱਤ ਹੋਵੇ ਅਤੇ ਇਸ ਲਈ ਅਸੀਂ ਹਰ ਕੋਸ਼ਿਸ਼ ਕਰ ਰਹੇ ਹਾਂ। ਫਿਲਹਾਲ ਫੈਡਰਲ ਸਰਕਾਰ ਨੇ ਇਸ ਨਵੀਂ ਸਕੀਮ ਲਈ $1.5 ਬਿਲੀਅਨ ਖਰਚਣ ਦੀ ਯੋਜਨਾ ਬਣਾਈ ਹੈ। When we launched the Rapid Housing Initiative last year, we projected it would create up to 3,000 affordable housing units right across the country. Well, in March, we exceeded expectations. That number became over 4,700 new units. Well, today, we're reaching even higher. We're investing an additional $1.5 billion in the Rapid Housing Initiative for a total of over 9,200 new homes for Canadians who need it most. That means thousands of people with a safe place to stay. Thousands of people for whom life will get brighter. We're doing what it takes to make sure that everyone gets a roof over their head. The Rapid Housing Initiative is about real, positive outcomes for real people. We made a promise to end chronic homelessness in Canada in the coming years. So programs like this are concrete steps to do just that. This is about supporting those experiencing homelessness or who are at risk of homelessness. It's about creating safe and affordable places for women and children who are fleeing violence. Unfortunately, we've seen a shadow pandemic on top of COVID-19, of violence against women, gender-based violence
increase over this past year as people are forced to stay home to be safe in homes that aren't always safe. It's also about ensuring that we're there for seniors, for Indigenous peoples, for people with disabilities, for racialized Canadians, for refugees, and people from LGBTQ2 communities who have higher risks of vulnerability and need extra support sometimes, particularly in times of crisis. That's what our government continues to be focused on, and today is another example. For a different example, one of the ongoing projects that received funding through the Rapid Housing Initiative is a partnership with Atira Women's Resource Society in Surrey, BC. They're developing a modular housing apartment that will serve women experiencing homelessness, including Indigenous women, trans and two-spirit women, and women who are struggling with substance abuse. ਟੋਰਾਂਟੋ ਦੇ ਮੇਅਰ ਜੌਨ ਟੋਰੀ ਨੇ ਵੀ ਕੈਨੇਡਾ ਡੇ ਦੀਆਂ ਸਭ ਨੂੰ ਮੁਬਾਰਕਾਂ ਦਿੱਤੀਆਂ ਨੇ ਤੇ ਇਸ ਦਿਨ ਨੂੰ ਸ਼ਾਂਤੀਪੂਰਨ ਤਰੀਕੇ ਨਾਲ ਮਨਾਉਣ ਦੀ ਅਪੀਲ ਕੀਤੀ। ਇਸ ਮੌਕੇ ਜੌਨ ਟੋਰੀ ਨੇ ਰੈਜ਼ੀਡੈਂਸ਼ੀਅਲ ਸਕੂਲਾਂ ਵਿੱਚ ਨਸਲਕੁਸ਼ੀ ਦਾ ਸ਼ਿਕਾਰ ਹੋਏ ਬੱਚਿਆਂ ਨੂੰ ਵੀ ਸ਼ਰਧਾਂਜਲੀ ਭੇਂਟ ਕੀਤੀ ਤੇ ਨਾਲ ਹੀ ਉਹਨਾਂ ਨੇ ਇਸ ਮੌਕੇ ਕੋਵਿਡ ਵੈਕਸੀਨੇਸ਼ਨ ਪ੍ਰਬੰਧ ਉੱਤੇ ਵੀ ਚਾਨਣਾ ਪਾਇਆ। Canada Day, and I want to acknowledge that there are many things to celebrate about living in this country. The fact that we enjoy unparalleled freedoms, it's a place where respect and caring are at the very heart of who we are. We've seen in this past year Canadians at their best, caring for each other, supporting each other during a long, painful pandemic. But it is also important for us to focus on the challenges we've seen to our celebrated Canadian values, both in our past and in more recent times. The sad history of the residential schools has been brought to searing points of tragedy, new searing points of tragedy, by the recent discoveries of unmarked and mass graves. This has once again brought us face to face with a shameful chapter in our history which continues to impact Indigenous communities, including these survivors and many others who continue to be traumatized by these events. It should cause us all to reflect on Canada Day how we can bring our relationship with Indigenous peoples into line with how we see our country and how we see ourselves, and our commitment to respect and equality, starting with Indigenous people. So I encourage people to take time on Canada Day to reflect on what each of us can and must do to live up to Canadian values and make sure this country is everything we want it to be and more. Thank you as well to everyone who isn't waiting and who will get their shot over the holiday period. That's the right thing to do, to get vaccinated as soon as possible and then get your second shot as soon as you are able to do so. Yesterday, the city opened up more than 375,000 vaccination appointments, new vaccination appointments, over the next 3 weeks. More than 101,000 people signed up on day one yesterday, and we expect that will continue to be the case as more and more people get appointments booked. Our excellent progress on vaccination is helping drive down COVID-19 case numbers so that we can progress with the reopening of our city and of our province. Step 2 started today, and I want to again encourage people to support their favorite hair salon or barbershop or nail salon or tattoo parlor. ਕੋਵਿਡ ਤੋਂ ਬਚਾਅ ਲਈ ਕਈ ਤਰ੍ਹਾਂ ਦੀਆਂ ਵੈਕਸੀਨੇਸ਼ਨ ਆ ਚੁੱਕੀਆਂ ਨੇ ਤੇ ਇਹਨਾਂ ਨੂੰ ਲਗਵਾਉਣ ਲਈ ਸੈਂਟਰਾਂ ਵਿੱਚ ਕਾਫੀ ਭੀੜਾਂ ਵੀ ਲੱਗੀਆਂ ਰਹਿੰਦੀਆਂ ਨੇ, ਪਰ ਅਜੇ ਵਿੱਚ ਮਾੜੇ ਵਰਤਾਓ ਦੀਆਂ ਘਟਨਾਵਾਂ ਹੋਰ ਵੀ ਚਿੰਤਾਜਨਕ ਬਣੀਆਂ ਹੋਈਆਂ ਨੇ ਤੇ ਹੁਣ ਪੁਲਿਸ ਪ੍ਰਸ਼ਾਸਨ ਨੇ ਸਭ ਨੂੰ ਸਹਿਜ ਰੱਖਣ ਦੀ ਅਪੀਲ ਕੀਤੀ ਹੈ ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਹੈ ਕਿ ਮਾੜੇ ਵਰਤਾਓ ਵਾਲੇ ਉੱਤੇ ਸਖਤ ਕਾਰਵਾਈ ਹੋਵੇਗੀ। Our clinic staff have once again been subjected to inappropriate behavior by a number of clients who arrive for their confirmed appointments and attempt to demand a specific brand of vaccine. It's where people are looking for and demanding specific, one particular brand or the other, and we may not be able to deliver that. I think people are frustrated. We've been locked down so long, and I think that's what's happening. That doesn't surprise me. I think as more people get out, you're going to start to see the crankiness again. It is incredibly important that the message to the public be crystal clear that you may get either and choice is not a possibility, because that becomes part of the consent. If you've got a problem with that, you don't have to queue up, you don't have to go. They're treated with, complete contempt and disrespect. And it's a very small group of people who do this. But I hope people understand these are just public servants that are doing their job. I know it's been a long haul. I know people are frustrated. I understand all of that. I feel those things too. But we have hundreds of people that are working in our clinics every day that are doing their utmost, their very, very best.
ਕੈਨੇਡਾ ਦੇ ਰੈਜ਼ੀਡੈਂਸ਼ੀਅਲ ਸਕੂਲਾਂ ਵਿੱਚ ਮੂਲ ਨਿਵਾਸੀ ਬੱਚਿਆਂ ਦੇ ਪਿੰਜਰ ਮਿਲਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਤੇ ਇਹਨਾਂ ਘਟਨਾਵਾਂ ਨੇ ਕੈਨੇਡਾ ਦੇ ਇਤਿਹਾਸ ਨੂੰ ਵੀ ਸ਼ਰਮਸਾਰ ਕਰ ਦਿੱਤਾ ਹੈ। ਅਜੇ ਵਿੱਚ ਬੁੱਧੀਜੀਵੀ ਵਰਗ ਵੀ ਇਸ ਮਸਲੇ ਨੂੰ ਗੰਭੀਰਤਾ ਨਾਲ ਵੇਖ ਰਿਹਾ ਤੇ ਹੁਣ ਇਹਨਾਂ ਘਟਨਾਵਾਂ ਦੀ ਬਰੀਕੀ ਨਾਲ ਘੋਖ ਕਰਨ ਦੀ ਮੰਗ ਉੱਠੀ ਹੈ। As I said earlier, that with the residential school system, they oftentimes spoke about only the language and that they were physically strapped if and when they were caught speaking their language. But as a whole, the language, the culture of our people, you have to recognize that prior to an educational system that was being provided, that within our family structures, oral dinner table talk and attendance and observation, culture and language were practiced on a daily basis. Now, when you remove a child and place them into a residential school, in reality, it was a prisoner of war camp, to be quite honest about it. And, you're taken away from your language, your culture, your family structure, and that cultural genocide existed from day one because they were supposed to become the teachers of the next generation and the generation after. But if they had none of that culture provided to them, as I said earlier, that these people coming home out of residential school, those that survived, had no language, had no understanding of their culture, and they couldn't even relate to their mothers and fathers and grandparents. Because parents seeing their children for a short period of time. ਕੈਨੇਡਾ ਤੇ ਅਮਰੀਕਾ ਦੇ ਓਰੇਗਨ, ਵਾਸ਼ਿੰਗਟਨ ਅਤੇ ਨਿਊਯਾਰਕ ਵਿੱਚ ਭਿਆਨਕ ਗਰਮੀ ਪੈ ਰਹੀ ਹੈ ਤੇ ਉੱਥੇ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਓਰੇਗਨ ਦੇ ਸਿਹਤ ਅਧਿਕਾਰੀ ਨੇ ਦੱਸਿਆ ਕਿ ਗਰਮੀ ਕਾਰਨ 60 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਸੂਬੇ ਦੀ ਸਭ ਤੋਂ ਵੱਡੀ ਕਾਉਂਟੀ ਮੁਲਟਨੋਮਾ ਵਿੱਚ ਸ਼ੁੱਕਰਵਾਰ ਨੂੰ ਲੂ ਚੱਲਣ ਤੋਂ ਬਾਅਦ 45 ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੌਸਮ ਵਿਗਿਆਨੀਆਂ ਨੇ ਉੱਤਰ ਪੱਛਮ ਤੇ ਜ਼ਿਆਦਾ ਦਬਾਅ ਵਧਣ ਅਤੇ ਮਨੁੱਖ ਵੱਲੋਂ ਬਣਾਏ ਜਲਵਾਯੂ ਤਬਦੀਲੀ ਨੂੰ ਇਸ ਗਰਮੀ ਦਾ ਮੁੱਖ ਕਾਰਨ ਦੱਸਿਆ। ਸਿਐਟਲ, ਪੋਰਟਲੈਂਡ ਅਤੇ ਹੋਰ ਕਈ ਸ਼ਹਿਰਾਂ ਵਿੱਚ ਗਰਮੀ ਦੇ ਸਾਰੇ ਰਿਕਾਰਡ ਟੁੱਟ ਗਏ ਨੇ ਤੇ ਕੁਝ ਥਾਵਾਂ ਤੇ ਪਾਰਾ 46 ਡਿਗਰੀ ਸੈਲਸੀਅਸ ਨੂੰ ਪਾਰ ਕਰ ਚੁੱਕਿਆ ਹੈ। ਹਾਲਾਂਕਿ ਪੱਛਮੀ ਵਾਸ਼ਿੰਗਟਨ, ਓਰੇਗਨ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਤਾਪਮਾਨ ਥੋੜਾ ਘਟਿਆ ਪਰ ਅੰਦਰੂਨੀ ਖੇਤਰ ਅਜੇ ਵੀ ਬਹੁਤ ਜ਼ਿਆਦਾ ਗਰਮੀ ਦਾ ਸਾਹਮਣਾ ਕਰ ਰਹੇ ਨੇ। ਇਸ ਸਮੇਂ ਕੈਨੇਡਾ ਵਿੱਚ ਗਰਮ ਲੋ ਵਗ ਰਹੀ ਹੈ ਤੇ ਸੈਂਕੜੇ ਮੌਤਾਂ ਵੀ ਗਰਮੀ ਨਾਲ ਹੋ ਚੁੱਕੀਆਂ ਨੇ। ਵਿਨੀਪੈਗ ਸਰਕਾਰ ਨੇ ਤਾਂ ਲੋਕਾਂ ਦੀ ਸੁਰੱਖਿਆ ਨੂੰ ਵੇਖਦਿਆਂ ਕਈ ਹਦਾਇਤਾਂ ਵੀ ਜਾਰੀ ਕੀਤੀਆਂ ਨੇ ਤੇ ਸਰਕਾਰ ਵੱਲੋਂ ਕੀਤੇ ਉਪਰਾਲਿਆਂ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਤਾਂ ਕਿ ਲੋਕ ਇਸ ਔਖੀ ਘੜੀ ਵਿੱਚ ਮਦਦ ਲੈ ਸਕਣ। One, that they increase their public messaging related to the extreme weather. Two, that they increase their direct dialogue with frontline agencies in our community. And three, that our provincial government open a cooling centre in downtown Winnipeg. We understand that the province has increased some of their communications and outreach to frontline agencies, but they haven't indicated that they'll open a cooling centre in downtown Winnipeg. Given what we've seen in other provinces during this heat wave, and out of concern for our residents, we'll continue to advocate to our provincial government to do more. In the meantime, however, the city is taking actions to help, including a tent will be set up in Central Park, staffed by city staff, and downtown community safety partnership staff, and water will be made available. The majority of the city's outdoor pools and splash pads will be open, and the main floor of the Susan A. Thompson building at City Hall will be opening as a cooling center. I want to thank all of our staff, members of the Downtown Community Safety Partnership, and all of the frontline agencies throughout our community who are helping during the extreme weather. I want to just speak a little bit about Canada Day. Canada Day is a time to come together to celebrate our common bond as Canadians and to reflect on the actions necessary for our community to live up to the ideals we all hold dear. In this respect, I'm asking Winnipeggers to consider giving the gift of reconciliation to our country for Canada Day
by becoming a partner to Winnipeg's Indigenous Accord. As a matter of course, Canada Day activities should and will continue to evolve to better reflect our community's values of inclusion. And in this respect, I want to thank the Forks for all of their work to put together a virtual Canada Day program that will include a moment of silence to honor the children lost and now found. ਪੋਰਟੁਗੀਜ਼ ਹੈਰੀਟੇਜ ਮੰਥ ਨੂੰ ਵੀ ਕੈਨੇਡਾ ਵਿੱਚ ਕਾਫੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਕੈਬਨਿਟ ਮੰਤਰੀ ਬਰਦਿਸ਼ ਚਗਰ ਨੇ ਇਸ ਮੌਕੇ ਸਭ ਨੂੰ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ ਤੇ ਇਸ ਦੀ ਮਹੱਤਤਾ ਬਾਰੇ ਜਾਣੂ ਕਰਵਾਇਆ। Hola, hello everyone, bonjour à tous, and happy Portuguese Heritage Month. This month, we celebrate the almost 500,000 Canadians of Portuguese heritage, and we honor the contributions they've made and continue to make to communities across our country. I know this year, like last year, will be different. We won't all be able to celebrate together with friends, neighbors, and loved ones. But it's still so important for us to embrace and learn about the different cultures and heritages that make our country strong. Every day, Portuguese Canadians enrich our communities with vibrant traditions, culture, and language, and stay active in over 150 Portuguese cultural clubs across the country. And even though we need to be apart, we can all find new ways to celebrate our diversity. My friends, I hope you have a wonderful Portuguese Heritage Month. Feliz Mês da Cultura Portuguesa. Hello, bonjour, hola. Canada is home to one of the largest Portuguese diasporas in the world, with almost 500,000 people of Portuguese descent. This community hails from many different regions in Portugal, and they have kept their individual traditions, language, and culture alive. Au Canada, tout au long du mois de juin, nous avons souligné le mois du patrimoine portugais, une occasion de célébrer et d'apprendre les nombreuses contributions des communautés luso-canadiennes à travers notre pays. For generations, Portuguese Canadians have been a pillar of our cultural mosaic, and today I thank them for the many ways that they have made and continue to make Canada an even better country. From leadership in business, culture, and public service, the impact is immeasurable. ਦੁਨੀਆ ਭਰ ਵਿੱਚ ਪ੍ਰਵਾਸੀਆਂ ਦੀ ਪਹਿਲੀ ਪਸੰਦ ਕੈਨੇਡਾ ਨੇ ਵੱਡਾ ਐਲਾਨ ਕੀਤਾ ਹੈ। ਇਸ ਨਾਲ ਕੈਨੇਡਾ ਜਾਣ ਅਤੇ ਉੱਥੇ ਪੱਕੇ ਹੋਣ ਦੇ ਚਾਹਵਾਨਾਂ ਨੂੰ ਫਾਇਦਾ ਹੋਵੇਗਾ। ਕੈਨੇਡਾ ਸਰਕਾਰ ਨੇ ਕੋਰੋਨਾ ਸੰਕਟ ਦੌਰਾਨ 90,000 ਪ੍ਰਵਾਸੀਆਂ ਨੂੰ ਕੈਨੇਡਾ ਦੀ ਪੱਕੀ ਨਾਗਰਿਕਤਾ ਦੇਣ ਦਾ ਐਲਾਨ ਕੀਤਾ ਹੈ। ਇਹ ਨਾਗਰਿਕਤਾ ਕੁਝ ਸ਼ਰਤਾਂ ਪੂਰੀਆਂ ਕਰਨ ਮਗਰੋਂ ਹਾਸਲ ਕੀਤੀ ਜਾ ਸਕਦੀ ਹੈ। ਕੈਨੇਡਾ ਸਰਕਾਰ ਨੇ 6 ਮਈ ਤੋਂ PR ਵੀਜ਼ੇ ਮਤਲਬ ਸਥਾਈ ਵਸਨੀਕ ਬਣਨ ਸੰਬੰਧੀ ਵੀਜ਼ੇ ਦੇਣੇ ਸ਼ੁਰੂ ਕਰ ਦਿੱਤੇ ਨੇ। ਜਿਹੜੇ ਲੋਕ ਸਰਕਾਰ ਦੀ ਇਸ ਯੋਜਨਾ ਦਾ ਲਾਭ ਲੈਣਾ ਚਾਹੁੰਦੇ ਨੇ ਉਹ ਜਲਦੀ ਤੋਂ ਜਲਦੀ ਆਨਲਾਈਨ ਅਪਲਾਈ ਕਰਨ। ਫੈਡਰਲ ਸਰਕਾਰ ਦੇ ਫੈਸਲੇ ਨਾਲ ਕੈਨੇਡਾ ਵਿੱਚ ਪਹਿਲਾਂ ਤੋਂ ਰਹਿ ਰਹੇ ਯੋਗ ਕਾਮਿਆਂ ਵਿਦਿਆਰਥੀਆਂ ਨੂੰ ਵੱਡੀ ਰਾਹਤ ਮਿਲੇਗੀ। ਇਸ ਫੈਸਲੇ ਨਾਲ ਵੱਡੀ ਗਿਣਤੀ 'ਚ ਭਾਰਤੀ ਵਿਦਿਆਰਥੀਆਂ ਨੂੰ ਵੀ ਫਾਇਦਾ ਪਹੁੰਚਣ ਦੀ ਪੂਰੀ ਸੰਭਾਵਨਾ ਹੈ। ਇਸ ਪ੍ਰੋਗਰਾਮ ਅਧੀਨ ਸਭ ਤੋਂ ਵੱਧ ਲਾਭ ਵਿਦੇਸ਼ੀ ਵਿਦਿਆਰਥੀਆਂ ਨੂੰ ਹੋਏਗਾ। ਇਸ ਸੰਬੰਧੀ ਅਰਜ਼ੀਆਂ ਲੈਣ ਦੀ ਪ੍ਰਕਿਰਿਆ 6 ਮਈ 2021 ਤੋਂ ਸ਼ੁਰੂ ਹੋਏਗੀ ਅਤੇ 5 ਨਵੰਬਰ 2021 ਤੱਕ ਜਾਂ ਜਦੋਂ ਤੱਕ ਇਹ ਟੀਚਾ ਪੂਰਾ ਨਹੀਂ ਹੋ ਜਾਂਦਾ ਉਦੋਂ ਤੱਕ ਜਾਰੀ ਰਹੇਗੀ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਵਿੱਚ ਮੂਲ ਵਸਨੀਕਾਂ ਦੇ ਇੱਕ ਸਮੂਹ ਨੇ ਬੁੱਧਵਾਰ ਨੂੰ ਕਿਹਾ ਕਿ ਗਰਾਊਂਡ ਪੈਨੀਟਰਿੰਗ ਰਡਾਰ ਦੀ ਵਰਤੋਂ ਕਰਕੇ ਨਿਸ਼ਾਨ ਰਹਿਤ ਕਬਰਾਂ ਵਿੱਚ 182 ਮਨੁੱਖੀ ਅਵਸ਼ੇਸ਼ ਖੋਜੇ ਗਏ ਨੇ। ਇਹ ਕਬਰਾਂ ਇੱਕ ਸਾਬਕਾ ਰਿਹਾਇਸ਼ੀ ਸਕੂਲ ਨੇੜੇ ਇੱਕ ਸਾਈਟ ਵਿੱਚ ਮਿਲੀਆਂ ਨੇ। ਇੱਥੇ ਮੂਲ ਵਸਨੀਕਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਤੋਂ ਵੱਖਰੇ ਕਰਕੇ ਰੱਖਿਆ ਜਾਂਦਾ ਸੀ। ਇਸ ਤੋਂ ਪਹਿਲਾਂ ਵੀ ਚਰਚ ਵੱਲੋਂ ਸੰਚਾਲਿਤ ਸਕੂਲਾਂ ਵਿੱਚ ਅਜਿਹੀਆਂ 2 ਘਟਨਾਵਾਂ ਦੀ ਜਾਣਕਾਰੀ ਸਾਹਮਣੇ ਆਈ ਸੀ। ਇਸ ਵਿੱਚ ਇੱਕ ਜਗ੍ਹਾ 600 ਜਦਕਿ ਦੂਜੀ ਜਗ੍ਹਾ 215 ਕਬਰਾਂ ਮਿਲੀਆਂ ਸਨ। ਲੋਅਰ ਕੋਟਨੇ ਬੈਂਡ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਹੈ ਕਿ ਪਿਛਲੇ ਸਾਲ ਕੈਨਬਰਕ ਸ਼ਹਿਰ ਨੇੜੇ ਇੱਕ ਸਾਈਟ ਦੀ ਖੋਜ ਲਈ ਰਡਾਰ ਤਕਨੀਕ ਦੀ ਵਰਤੋਂ ਕੀਤੀ ਗਈ ਸੀ। ਇਹ ਸਾਈਟ ਪੂਰਬ ਸੈਂਟ ਯੂਜੀਨ ਮਿਸ਼ਨ ਸਕੂਲ ਨੇੜੇ ਸਥਿਤ ਹੈ, ਜਿਸ ਦਾ ਸੰਚਾਲਨ 1912 ਤੋਂ ਲੈ ਕੇ 1970 ਦੇ ਦਹਾਕੇ ਤੱਕ ਰੋਮਨ ਕੈਥੋਲਿਕ ਚਰਚ ਵੱਲੋਂ ਕੀਤਾ ਗਿਆ। ਇਸਨੇ ਕਿਹਾ ਕਿ ਸਾਈਟ ਵਿੱਚ ਖੋਜ ਕਰਨ ਤੇ ਸਾਨੂੰ ਨਿਸ਼ਾਨ ਰਹਿਤ ਕਬਰਾਂ ਮਿਲੀਆਂ। ਇਹਨਾਂ ਵਿੱਚੋਂ ਕੁਝ 3 ਫੁੱਟ ਡੂੰਘੀਆਂ ਸਨ। ਰਿਲੀਜ਼ ਵਿੱਚ ਕਿਹਾ ਗਿਆ ਕਿ ਇਹ ਮੰਨਿਆ ਜਾ ਰਿਹਾ ਹੈ ਕਿ ਇਹ ਮਨੁੱਖੀ ਅਵਸ਼ੇਸ਼ ਕਤੂੰਕਸਾ ਰਾਸ਼ਟਰ ਦੇ ਬੈਂਡ ਦੇ ਲੋਕਾਂ ਦੇ ਨੇ। ਇਸ ਵਿੱਚ ਕੋਟਨੇ ਬੈਂਡ, ਆਕਮ ਅਤੇ ਹੋਰ ਭਾਈਚਾਰੇ ਸ਼ਾਮਿਲ ਨੇ। The focus is on getting the research done, the investigation done, and the proper commemorations done. The whole system of residential schools was a genocide. We are hopeful that at some point in time, the appropriate words will come. The spirit will move. It's not inappropriate, I don't think at all, to stop and look back
at our past as we imagine on Canada Day a future we would like to be and would like to become. Canadians really want to see these travesties dealt with. They want to see the proper reparations made. And so that's an opportunity for them to use that day to really bring us closer to what Canada says its national values truly are. इस बार सिख मोटरसाइकिल क्लब ऑफ ओंटारियो ਵੱਲੋਂ ਕੈਨੇਡਾ ਡੇ ਵੱਖਰੇ ਢੰਗ ਨਾਲ ਮਨਾਇਆ ਗਿਆ। हर साल सिख मोटरसाइकिल क्लब ਵੱਲੋਂ 1 जुलाई ਨੂੰ ਕੈਨੇਡਾ ਡੇ ਤੇ मोटरसाइकिल ਰਾਈਡ ਦਾ ਆਯੋਜਨ ਕੀਤਾ ਜਾਂਦਾ ਹੈ। ਇਸ ਵਾਰ ਵੀ ਇਸ ਸੰਸਥਾ ਵੱਲੋਂ ਕੈਨੇਡਾ ਡੇ ਤੇ ਰਾਈਡ ਦਾ ਆਯੋਜਨ ਕੀਤਾ ਗਿਆ, ਪਰ ਇਹ ਰਾਈਡ ਰੈਡ ਇੰਡੀਅਨ ਕਮਿਊਨਿਟੀ ਦੇ ਉਹਨਾਂ ਪਰਿਵਾਰਾਂ ਨੂੰ ਸਮਰਪਿਤ ਸੀ ਜਿਨ੍ਹਾਂ ਦੇ ਬੱਚਿਆਂ ਦੇ ਪਿੰਜਰ ਸਕੂਲਾਂ ਦੀਆਂ ਇਮਾਰਤਾਂ ਵਿੱਚੋਂ ਮਿਲੇ ਨੇ। ਇਸ ਮੌਕੇ ਤੇ ਕਲੱਬ ਵੱਲੋਂ ਬੱਚਿਆਂ ਨੂੰ ਸ਼ਰਧਾਂਜਲੀ ਦੇਣ ਲਈ ਕੇਸਰੀ ਟੀ-ਸ਼ਰਟਾਂ ਅਤੇ ਕੇਸਰੀ ਦਸਤਾਰਾਂ ਸਜਾਈਆਂ ਗਈਆਂ ਸਨ। ਕਲੱਬ ਦੇ ਬੁਲਾਰੇ ਮੁਤਾਬਿਕ ਜਿੱਥੇ ਪੂਰੇ ਕੈਨੇਡਾ ਨਿਵਾਸੀਆਂ ਨੂੰ ਇਸ ਅਣਮਨੁੱਖੀ ਘਟਨਾ ਤੇ ਦੁੱਖ ਹੈ, ਉੱਥੇ ਹੀ ਸਿੱਖ ਮੋਟਰਸਾਈਕਲ ਕਲੱਬ ਆਫ ਓਂਟਾਰੀਓ ਨੂੰ ਇਸ ਉੱਪਰ ਗਹਿਰਾ ਅਫਸੋਸ ਹੈ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਰੈਕਸਡੇਲ ਗੁਰੂ ਘਰ ਤੋਂ ਮੋਟਰਸਾਈਕਲ ਰਾਈਡ ਸ਼ੁਰੂ ਕਰਕੇ ਸਟੋਨੀ ਕ੍ਰੀਕ ਵਿੱਚ ਰੈਡ ਇੰਡੀਅਨ ਕਮਿਊਨਿਟੀ ਦੇ ਇੱਕ ਸਮਾਗਮ 'ਚ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਵਾਂਗੇ ਤੇ ਫਿਰ ਨਿਆਗਰਾ ਫਾਲ ਤੇ ਇਸ ਰਾਈਡ ਦੀ ਸਮਾਪਤੀ ਹੋਵੇਗੀ। ਜਿੱਦਾਂ ਹਰ ਸਾਲ ਦੀ ਤਰ੍ਹਾਂ ਕੈਨੇਡਾ ਡੇ ਤੇ ਅੱਜ ਵੀ ਸਿੱਖ ਮੋਟਰਸਾਈਕਲ ਕਲੱਬ ਆਫ ਓਂਟਾਰੀਓ ਰਾਈਡ ਕਰਨ ਜਾ ਰਹੀ ਹੈ। ਇਸ ਸਾਲ ਅਸੀਂ ਕੁਝ ਡਿਫਰੈਂਟ ਕੀਤਾ ਬਿਕੋਜ਼ ਅਸੀਂ ਪ੍ਰਾਊਡ ਕੈਨੇਡੀਅਨ ਆ, ਕੈਨੇਡਾ ਡੇ ਜ਼ਰੂਰ ਮਨਾ ਰਹੇ ਹਾਂ, ਪਰ ਨਾਲ ਦੀ ਨਾਲ ਜੋ ਇੰਡੀਜੀਨਸ ਕਮਿਊਨਿਟੀ ਜੋ ਨੇਟਿਵ ਇੱਥੋਂ ਦੇ ਬੱਚੇ ਜਿਹੜੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਵੈਨਕੂਵਰ BC ਦੇ ਲਾਗੇ, ਕਲੋਨਾ ਲਾਗੇ ਜਾਂ ਮੈਨੀਟੋਬਾ ਦੇ ਵਿੱਚ ਵੀ ਉਹਨਾਂ ਦੇ ਰੂਇਨਸ ਪਾਏ ਗਏ, ਉਹਨਾਂ ਦੀਆਂ ਕਬਰਾਂ ਮਿਲੀਆਂ। ਉਹਦੇ ਵਾਸਤੇ ਅਸੀਂ ਜਿੱਦਾਂ ਇੰਡੀਜੀਨਸ ਕਮਿਊਨਿਟੀ ਨੇ ਕਾਲ ਦਿੱਤੀ ਸੀ ਔਰੰਜ ਪਾ ਕੇ ਰਿਮੋਟਸ ਦੇ ਵਿੱਚ ਅੱਜ ਕੈਨੇਡਾ ਡੇ ਮਨਾਈਏ। ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਆਪਣੇ ਔਰੰਜ ਟਰਬਨਸ ਦੇ ਨਾਲ ਤੇ ਔਰੰਜ ਟੀ-ਸ਼ਰਟਸ ਦੇ ਨਾਲ ਅੱਜ ਕੈਨੇਡਾ ਡੇ ਮਨਾ ਰਹੇ ਹਾਂ। ਅਸੀਂ ਇੱਥੋਂ ਸਟੋਨੀ ਕ੍ਰੀਕ ਜਾਵਾਂਗੇ ਟੋਰਾਂਟੋ ਤੋਂ, ਉੱਥੇ ਸਾਡੇ ਉਹਨਾਂ ਦੇ ਲੋਕਲ ਜਿਹੜੇ ਰਾਈਡਰਸ ਉਸ ਕਮਿਊਨਿਟੀ ਦੇ ਹੈਗੇ ਆ, ਰੈੱਡ ਡਰਮ ਕਰਕੇ ਉਹਨਾਂ ਦਾ ਕਲੱਬ ਹੈ, ਉਹਨਾਂ ਦੇ ਨਾਲ ਮਿਲ ਕੇ ਥੋੜ੍ਹੀ ਦੇਰ ਰਾਈਡ ਕਰਾਂਗੇ। ਉਸ ਤੋਂ ਬਾਅਦ ਅਸੀਂ ਨਿਆਗਰਾ ਫਾਲਸ ਜਾਵਾਂਗੇ। ਸੋ ਸਾਰੇ ਮੋਟਰਸਾਈਕਲ ਕਲੱਬ ਵੱਲੋਂ ਸਾਰੇ ਕਮਿਊਨਿਟੀ ਨੂੰ ਕੈਨੇਡਾ ਉੱਤੇ ਬਹੁਤ ਮਾਣ ਹੈ ਕਿ ਇਹਨਾਂ ਨੇ ਸਾਨੂੰ ਇੰਨੀਆਂ ਸਹੂਲਤਾਂ ਦਿੱਤੀਆਂ, ਸਾਨੂੰ ਦਸਤਾਰ ਦੇ ਨਾਲ ਮੋਟਰਸਾਈਕਲ ਚਲਾਉਣ ਦੀ ਵੀ ਸਾਨੂੰ ਇੱਥੇ ਮਿਲੀ ਹੈ ਆਜ਼ਾਦੀ, ਪਰ ਉਹਦੇ ਨਾਲ ਨਾਲ ਜੋ ਹਿਸਟਰੀ ਦੇ ਵਿੱਚ ਮਾੜਾ ਹੋਇਆ ਅਸੀਂ ਉਹਦੇ ਵਾਸਤੇ ਖੇਦ ਹੈ ਸਾਨੂੰ ਵੀ, ਅਸੀਂ ਪੂਰੇ ਕੈਨੇਡੀਅਨ ਸੁਸਾਇਟੀ ਦੇ ਨਾਲ ਆ। ਜਿਵੇਂ ਕਿ ਕਾਮਾਗਾਟਾ ਮਾਰੂ ਵਾਸਤੇ ਵੀ ਸਰਕਾਰਾਂ ਨੇ ਮਾਫੀਆਂ ਮੰਗੀਆਂ। ਸਮੇਂ ਦੀਆਂ ਸਰਕਾਰਾਂ ਹਮੇਸ਼ਾ ਕੁਛ ਨਾ ਕੁਛ ਗਲਤੀਆਂ ਹੁੰਦੀਆਂ ਰਹਿੰਦੀਆਂ ਜਿਹੜੀਆਂ ਕਿ ਅੱਗੇ ਜਾ ਕੇ ਸਾਨੂੰ ਉਹਨੂੰ ਮੰਨਣਾ ਚਾਹੀਦਾ ਐਂਡ ਆਪਾਂ ਨੂੰ ਇਹ ਮੇਕ ਸ਼ੋਰ ਕਰਨਾ ਚਾਹੀਦਾ ਕਿ ਫਿਊਚਰ ਵਿੱਚੋਂ ਦੁਹਰਾਈਆਂ ਨਾ ਜਾਣ। ਮੇਰਾ ਨਾਮ ਰਾਮਪਾਲ ਸਿੰਘ ਢਿੱਲੋਂ ਹੈ, ਮੈਂ ਸਿੱਖ ਮੋਟਰਸਾਈਕਲ ਕਲੱਬ ਦਾ ਮੁੱਢਲਾ ਮੈਂਬਰ ਹਾਂ ਤੇ ਅੱਜ ਦੀ ਜਿਹੜੀ ਰਾਈਡ ਹੈ, ਕਿਉਂਕਿ ਸਾਡਾ ਜਿਹੜਾ ਕਲੱਬ ਹੈ ਮਸ਼ਹੂਰ ਹੈ, ਚਾਹੇ ਉਹ ਕੈਂਸਰ ਦੀ ਗੱਲ ਹੋਵੇ ਜਾਂ ਚਾਹੇ ਡਾਇਬਟੀਜ਼ ਦੀ ਹੋਵੇ, ਅਸੀਂ ਹਮੇਸ਼ਾ ਕੌਮੀਅਤ ਤੌਰ ਤੇ ਸੇਵਾ ਕਰਨ ਦੀ ਕੋਸ਼ਿਸ਼ ਇਸ ਕੈਨੇਡਾ ਵਿੱਚ ਕਰਦੇ ਹਾਂ। ਅੱਜ ਦੀ ਜਿਹੜੀ ਰਾਈਡ ਹੈ ਇਹ ਇੰਡੀਜੀਨੀਅਸ ਲੋਕਾਂ ਦੇ ਲਈ ਜਿਹੜੇ ਕਿ ਇੱਥੇ ਦੇ ਰਹਿਣ ਵਾਲੇ ਵਸਿੰਦੇ ਨੇ, ਜਿਨ੍ਹਾਂ ਨੂੰ ਕਿ ਰੈੱਡ ਇੰਡੀਅਨ ਦਾ ਵੀ ਨਾਮ ਦਿੱਤਾ ਗਿਆ, ਉਹਨਾਂ ਦੇ ਹੱਕ ਦੇ ਵਿੱਚ ਹੈ। ਕਿਉਂਕਿ ਜੋ ਦੇਖਿਆ ਗਿਆ ਹੈ ਪਿਛਲੇ ਕੁਝ ਟਾਈਮ ਦੇ ਵਿੱਚ ਇਹਨਾਂ ਨੂੰ ਇਲੀਮੀਨੇਟ ਕਰਨ ਦਾ ਕੋਸ਼ਿਸ਼ ਕੀਤੀ ਗਈ ਹੈ, ਕਿੱਦਾਂ ਡੈੱਡ ਬੋਡੀਜ਼ ਲੱਭੀਆਂ ਨੇ ਸਕੈਚਪਨ ਤੋਂ ਵੀ ਤਾਂ BC ਤੋਂ ਵੀ, ਉੱਦਾਂ ਵੀ ਜਿੱਦਾਂ ਨਸ਼ਿਆਂ ਦੀ ਭਰਮਾਰ ਇਹਨਾਂ ਦੇ ਏਰੀਏ ਦੇ ਵਿੱਚ ਟੈਕਸ ਮਾਫ ਕਰਕੇ ਇਹਨਾਂ ਨੂੰ ਮਜਬੂਰ ਕਰ ਦਿੱਤਾ ਨਸ਼ਿਆਂ ਦੇ ਉੱਤੇ ਤੇ ਇਹ ਹੌਲੀ ਹੌਲੀ ਇਲੀਮੀਨੇਟ ਹੁੰਦੇ ਜਾ ਰਹੇ ਨੇ। ਅਸੀਂ ਸਰਬੱਤ ਦੇ ਭਲੇ ਲਈ, ਇਹਨਾਂ ਲੋਕਾਂ ਦੀ ਚੜ੍ਹਦੀ ਕਲਾ ਦੇ ਲਈ ਤੇ ਇਹਨਾਂ ਦੇ ਜੀਵਨ ਨੂੰ ਚੰਗਾ ਸਵਾਰਨ ਦੇ ਲਈ ਸਰਕਾਰ ਨੂੰ ਇਹ ਗੱਲ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਹਨਾਂ ਦੇ ਹੱਕ ਵੇਖੋ ਅਤੇ ਇਹਨਾਂ ਦੇ ਹੱਕਾਂ ਦੀ ਰਾਖੀ ਕਰਦੇ ਹੋਏ ਜਿਹੜੇ ਬਾਕੀ ਹੋਰ ਵੀ ਘੱਟ ਗਿਣਤੀ ਵਾਲੇ ਨੇ ਕੌਮਾਂ ਨੇ ਉਹਨਾਂ ਦੀ ਰਾਖੀ ਕਰੋ। ਸਿੱਖ ਮੋਟਰਸਾਈਕਲ ਕਲੱਬ ਦੇ ਜਿਹੜੇ ਸਿੱਖ ਮੋਟਰਸਾਈਕਲ ਰਾਈਡਰ ਨੇ ਉਹ ਆਪਣੇ ਰੈਕਸਡੇਲ ਗੁਰਦੁਆਰਾ ਸਾਹਿਬ ਬੇਵੁੱਡ ਦੇ ਉੱਤੇ ਇਕੱਤਰ ਹੋਏ ਆ ਜੀ, ਕਿਉਂਕਿ ਕੈਨੇਡਾ ਡੇ ਅੱਜ ਜੀ ਤੇ ਕੈਨੇਡਾ ਡੇ ਦੇ ਉੱਤੇ ਸਿੱਖ ਮੋਟਰਸਾਈਕਲ ਕਲੱਬ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਰਾਈਡ ਕਰਨ ਜਾ ਰਹੀ ਆ। ਜਿੱਥੇ ਜਿੱਥੇ ਅਸੀਂ ਕੈਨੇਡਾ ਡੇ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਰਹੇ ਹਾਂ ਕੈਨੇਡੀਅਨ ਫਲੈਗ ਲਾ ਕੇ, ਉੱਥੇ ਸਾਰਿਆਂ ਨੂੰ ਇਸ ਗੱਲ ਦੀ ਜਾਣਕਾਰੀ ਹੈਗੀ ਆ ਕਿ ਇੰਡੀਜਨਸ ਬੱਚਿਆਂ ਦੇ ਜਿਹੜੇ ਆ ਰਿਮੇਨਸ ਮਿਲੇ ਨੇ ਜੀ, ਔਰ ਇਹ ਇੱਕ ਬੜੀ ਵੱਡੀ ਦੁਖਦਾਈ ਘਟਨਾ ਸੀਗੀ ਕੈਨੇਡਾ ਦੇ ਇਤਿਹਾਸ ਦੇ ਵਿੱਚ ਕਿ ਕਾਲਾ ਵਰਕਾ ਹੈਗਾ ਔਰ ਇਸ ਤਰ੍ਹਾਂ ਬੱਚਿਆਂ ਨੂੰ ਘਰਾਂ ਤੋਂ ਚੁੱਕ ਕੇ ਪੜ੍ਹਾਈ ਦੇ ਬਹਾਨੇ ਡਿਸਅਪੀਅਰ ਕਰ ਦੇਣਾ, ਇਹ ਬੜੀ ਵੱਡੀ ਇੱਕ ਦੁਖਾਂਤਕ ਘਟਨਾ ਸੀ। ਔਰ ਖਾਸ ਕਰਕੇ ਸਿੱਖ ਭਾਈਚਾਰਾ ਇਸ ਘਟਨਾ ਦੇ ਦੁੱਖ ਨੂੰ ਬੜੀ ਚੰਗੀ ਤਰ੍ਹਾਂ ਮਹਿਸੂਸ ਕਰਦਾ ਹੈਗਾ। 1984 ਤੋਂ ਲੈ ਕੇ ਹੁਣ ਤੱਕ ਅਸੀਂ ਵੀ ਇਹੋ ਜਿਹੇ ਦੌਰ ਦੇ ਵਿੱਚੋਂ ਲੰਘੇ ਹਾਂ। ਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਜਸਵੰਤ ਸਿੰਘ ਖਾਲੜਾ ਹੋਣਾ ਨੇ 25,000 ਅਣਪਛਾਤੀਆਂ ਲਾਸ਼ਾਂ ਜਿਹੜੀਆਂ ਨੇ ਲੋਕਾਂ ਤੇ ਨਸ਼ਰ ਕੀਤੀਆਂ, ਜਿਨ੍ਹਾਂ ਦੇ ਮਾਂ-ਬਾਪ ਸਾਰੀ ਉਮਰ ਆਪਣੇ ਬੱਚਿਆਂ ਦਾ ਮੂੰਹ ਦੇਖਣ ਲਈ ਸਹਿਕਦੇ ਰਹੇ। ਅਸੀਂ ਜਦੋਂ ਉਹਨਾਂ ਦੇ ਦਰਦ ਨੂੰ ਮਹਿਸੂਸ ਕਰਦੇ ਹਾਂ ਤੇ ਅੱਜ ਸਾਨੂੰ ਵੀ ਜਿਹੜੇ ਸਾਡੇ ਇੰਡੀਜਨਸ ਭਰਾ ਨੇ ਉਹ ਇਸ ਤਰ੍ਹਾਂ ਦਾ ਦਰਦ ਮਹਿਸੂਸ ਹੁੰਦੇ ਨੇ। ਸੋ ਇਸੇ ਕਰਕੇ ਅਸੀਂ ਅੱਜ ਦੀ ਕੈਨੇਡਾ ਡੇ ਦੀ ਰਾਈਡ ਜਿਹੜੀ ਆ
ਉਹ ਇੰਡੀਜਨਸ ਬੱਚਿਆਂ ਨੂੰ ਸਮਰਪਿਤ ਕਰ ਰਹੇ ਹਾਂ। ਇਸੇ ਕਰਕੇ ਅਸੀਂ ਉਹਨਾਂ ਬੱਚਿਆਂ ਦਾ ਰੰਗ ਜਿਹੜਾ ਉਹ ਕੇਸਰੀ ਦਸਤਾਰਾਂ ਅਤੇ ਕੇਸਰੀ ਟੀ-ਸ਼ਰਟਾਂ ਪਹਿਨ ਕੇ ਅਸੀਂ ਬੇਬੁੱਢ ਗੁਰਦੁਆਰਾ ਸਾਹਿਬ ਤੋਂ ਰਾਈਡ ਸ਼ੁਰੂ ਕਰਨ ਜਾ ਰਹੇ ਹਾਂ। ਅੱਜ ਨਾਜਰ ਸਿੰਘ ਸਾਡੇ ਜਿਹੜੇ ਕਲੱਬ ਦੇ ਵਾਈਸ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦੀ ਬੇਟੀ ਦੀ ਮੈਰਿਜ ਵੀ ਸੀਗੀ, ਅਸੀਂ ਉਹਦੇ ਵਿੱਚ ਵੀ ਸ਼ਾਮਲ ਹੋਣਾ ਸੀ। ਤੇ ਇਸ ਤੋਂ ਬਾਅਦ ਜੀ ਅਸੀਂ ਜਾ ਰਹੇ ਹੈਗੇ ਆ ਜੀ ਹੈਮਿਲਟਨ, ਜਿੱਥੇ ਸਾਡੇ ਇੰਡੀਜਨਸ ਮੋਟਰਸਾਈਕਲ ਕਲੱਬ ਵਾਲੇ ਭਰਾ ਸਾਡੀ ਵੇਟ ਕਰਦੇ ਆ। ਅਸੀਂ ਉਹਨਾਂ ਨਾਲ ਹੈਮਿਲਟਨ ਦੀਆਂ ਸੜਕਾਂ ਦੇ ਉੱਤੇ ਰਾਈਡ ਕਰਾਂਗੇ ਅਤੇ ਜਿੱਥੇ ਜਿੱਥੇ ਅਸੀਂ ਕੈਨੇਡਾ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਵਾਂਗੇ, ਉੱਥੇ ਉੱਥੇ ਉਹਨਾਂ ਭਰਾਵਾਂ ਦੇ ਦੁੱਖ ਵਿੱਚ ਵੀ ਸ਼ਾਮਲ ਹੋਵਾਂਗੇ ਜੀ। ਉਸ ਤੋਂ ਬਾਅਦ ਅਸੀਂ ਲਜੀਜ਼ ਸ਼ਵਰਮਾ ਦੇ ਉੱਤੇ ਜਾ ਰਹੇ ਹਾਂ। ਸਟੋਨੀ ਕਰੀਕ ਦੇ ਵਿੱਚ ਲਜੀਜ਼ ਸ਼ਵਰਮਾ ਦੀ ਜਿਹੜੀ ਆ ਫਰੈਂਚਾਈਜ਼ ਆ ਸਾਹਿਬ ਸਿੰਘ ਰਾਣਾ ਹੋਣਾ ਨੇ ਸਿੱਖ ਮੋਟਰਸਾਈਕਲ ਕਲੱਬ ਦੇ ਬਿਹਾਫ ਦੇ ਉੱਤੇ ਅੱਜ ਡਾਇਬਟੀਜ਼ ਕੈਨੇਡਾ ਨੂੰ $10,000 ਡੋਨੇਟ ਕਰਨਾ ਹੈਗਾ। ਸੋ ਅਸੀਂ ਉਹਨਾਂ ਦਾ ਉੱਥੇ ਧੰਨਵਾਦ ਵੀ ਕਰਨਾ। ਤੇ ਉਸ ਤੋਂ ਬਾਅਦ ਜੀ ਨਿਆਗਰਾ ਫਾਲ ਦੀਆਂ ਸੜਕਾਂ ਦੇ ਉੱਤੇ ਜਿੱਥੇ ਜਿੱਥੇ ਅਸੀਂ ਕੈਨੇਡਾ ਡੇ ਮਨਾ ਰਹੇ ਹੋਵਾਂਗੇ, ਉੱਥੇ ਉੱਥੇ ਇਹ ਰਾਈਡ ਜਿਹੜੀ ਆ ਬੱਚਿਆਂ ਨੂੰ ਸਮਰਪਿਤ ਕਰਕੇ ਸ਼ਾਮਾਂ ਨੂੰ ਅਸੀਂ ਵਾਇਆ ਡਾਊਨਟਾਊਨ ਟੋਰਾਂਟੋ ਹੁੰਦੇ ਹੋਏ ਆਪੋ ਆਪਣੇ ਘਰਾਂ ਦੇ ਜਾ ਕੇ ਸਮਾਪਤੀ ਕਰਾਂਗੇ ਜੀ ਇਸ ਰਾਈਡ ਦੀ। ਫਿਲਹਾਲ ਵਰਲਡ ਨਿਊਜ਼ ਵਿੱਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ ਤੇ। ਧੰਨਵਾਦ।